ਲਾਲਾ ਜੀ ਕਿੱਥੇ ਹੈ ਦੱਸ। ਸ਼ਹਿਰ ਗਏ ਨੇ, ਪਰ ਤੇਰੇ ਤੋਂ ਉਹਨਾਂ ਦੇ ਸ਼ਹਿਰ ਗਏ ਦਾ ਫਾਇਦਾ ਨਹੀਂ ਲੈ ਹੋਣਾ। ਮੈਂ ਕੀ ਫਾਇਦਾ ਲੈਣਾ ਉਹਨਾਂ ਦਾ? ਅੱਜ ਤੇਰੇ ਕੋਲ ਮੌਕਾ ਸੀ ਕਹਿਣ ਦਾ ਵੀ ਤੂੰ ਮੇਰੇ ਤੇ ਮਰਿਆ ਫਿਰਦਾ ਹੈ। ਡੇਰੀ ਤਾਂ ਆਨੇ ਬਹਾਨੇ ਬਣਾ ਕੇ ਆ ਜਾਣਾ। ਡੈਰੀ ਮੈਂ ਦੁੱਧ ਪਾਉਣ ਆਉਣਾ। ਦੁੱਧ ਤੁਹਾਡਾ ਬੜੀਆਂ ਡੇਰੀਆਂ ਤੇ ਪੈਂਦਾ ਹੈ, ਆਉਂਦਾ ਪਰ ਤੂੰ ਸਿਰਫ ਇੱਥੇ ਹੀ ਆ। ਉਹ ਚਲੋ ਇੱਥੋਂ, ਐਵੇਂ ਗਲ ਪੈਣ ਨੂੰ ਫਿਰਦੀ ਹੈ। ਤੇ ਤੂੰ ਮੈਨੂੰ ਗੱਲ ਲਾਉਣ ਨੂੰ ਫਿਰਦਾ।